हेलो जी, सत श्री अकाल ते असलाम वालेकुम। कितना जी, सारे ठीक ठाक? चढ़दे कलाच अभिने कलाच, वाह, ये तो मैं मुर्गा बन गया। तुहानू स्वागत कहने हैं, वेलकम कहने हैं, प्रीत बानी रिएक्ट्स ते सानू जो जो ऑडियंस इंडिया तो देख दिया उन्हें तुहानू सारियां नू नमस्ते, नमस्कार, प्रणाम भी। ते उम्मीद करते हैं कि तुसी सारे भी, आप सब अपने अपने घरों में ठीक होंगे। बाकी खैर, आज बहुत दिनों बाद हमने जो है हमारी फेरी दोबारा से मोड़ दी है। मोड़ के हम ले आए, पता है कहाँ? आज बातें होने वाली हैं शाहरुख खान की जानी टीम को पंजाबी में झुकते। मैं हैरान हाँ, साढ़े नक थलो वीडियो निकल के में गई। मैं आज देख रहा था ये वीडियो सी बनाई नहीं, शाहरुख खान की जानी टीम को पंजाबी में झुकते, ये वीडियो कैसे रह गई भाई साहब? रेकमेंड ही नहीं करी आप लोगों ने, कि ना किसी ने लिंक देता ना किसी ने दसिया। आज दी वीडियो सी लेके आए यही वाली, दो वड्डी वीडियो मतलब वड्डी है ते बनावांगे तुहाडे नाल मिलके। दोबारा मिलते हैं दूजे पासे, करते हैं वीडियो स्टार्ट, रिएक्शन करते हैं शुरू ते। शानदार होएगा, पता लग गया। खुश आमदीद, कैसे आप सब? बढ़िया एकदम मजेदार, माशाल्लाह। खुश रहे, हंसते रहे, मुस्कुराते रहे, दिन ब दिन, दिन ब दिन मोहब्बत बढ़ती जाए। कि सुना है ना गाना? हाँ, हमारी दिन ब दिन मोहब्बत बढ़ रही है, आपका प्यार बढ़ रहा है। तो प्यार करने वालों को जब जब दुनिया तड़पाएगी, तो प्यार करने वालों को, तो प्यार करने वालों को जब जब दुनिया तड़पाएगी, मोहब्बत बढ़ती जाएगी, मोहब्बत बढ़ती जाएगी, कुछ भी कर ले दुनिया ये ना झुक पाएगी, मोहब्बत बढ़ती जाएगी। पहला हुआ है प्यार और भी गहरा गहरा गहरा, आगे कितना गहरा हुआ है तो प्यार नहीं है वो, पता नहीं कितना सी इतना की याद से। चलो जी, चलो जी, जब जब प्यार मैं क्या उस्ताद जी, आ लौट के आ जा मेरे मी, छोटी कौली हुंदी ओ, वाह वाह क्या स्टाइल है जुगादा। आई थोड़ा लेके ओ नुकर तक बकरी हुंदी मेरे की, बोला बहुत बढ़िया, बहुत बढ़िया, ये है मजा आ गया। मैं क्या अन्ने बंदे नु क्या हुंदा को मकान नजर च होया ते दस। अच्छी गल, अच्छी गल, अन्ने बंदे नु एदे ने बंदे नु क्या यार को रिश्ता नजर च होया ते दस। तुझे मेरे गीत बुलाते हैं, पंजे ते मेहंदी लाई हुंदी है। अच्छा अच्छी सी, पहुंचे वाली साइड तो सिर वाया हुंदा वाह, किचन च कुत्ता बनया हुंदा मेरे मी, चंजे बंदे दी अखां च वाल पै रहे हुंदे दूजिया उड़ उड़ गए मेरे गीत बुलाते हैं, गूंगे नु क्या हुंदा वेच ना बोली यार। अच्छी अच्छी, अन्ने नु क्या हुंदा वेख के वेख के, मरे चूचे दा वाइट रखया हुंदा। ए गल सी अच्छी, ए बहुत अच्छी गल सी, मरे चूचे दा वाइट ठीक है ने, पता की क्या ने नारीन गल के प्रोग्राम दिन ब दिन, दिन ब दिन ताड़ी मोहब्बत की वजह तो वधदी जा रहा, प्यार भी मिली जा रहा, और उन्होंने लोगों का भी शुक्रिया
ਜਿਹੜੇ ਸਾਡੇ ਨਾਲ ਜਿਹੜੇ ਸਾਡੇ ਖਿਲਾਫ ਕੋਈ ਪ੍ਰੋਪੋਗੰਡਾ ਕਰ ਰਹੇ ਨੇ ਸਾਡੇ ਖਿਲਾਫ ਬੋਲ ਰਹੇ ਨੇ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਕਿਉਂਕਿ ਉਹਨਾਂ ਦੀ ਵਜ੍ਹਾ ਤੋਂ ਅੱਲਾ ਪਾਕ ਸਾਨੂੰ ਹੋਰ ਇੱਜ਼ਤ ਦੇਈ ਜਾ ਰਿਹਾ ਨਹੀਂ ਤੁਸੀਂ ਨਾ ਲੈ ਲਓ ਬੀਬੀਸੀ ਦਾ ਸਿੱਧਾ ਨਾ ਲਓ ਕਿ ਬੀਬੀਸੀ ਸਾਡੇ ਬੀਬੀਸੀ ਬੀਬੀਸੀ ਲੰਡਨ ਨਿਊਜ਼ ਯਾਰ ਬੀਬੀ ਨਹੀਂ अगर तुम मुझसे मोहब्बत करते हो या नफरत करते हो दोनों ही मेरे लिए फायदा मंद है अगर तुम मोहब्बत करते हो तो मैं दिल में हूँ अगर नफरत करते हो तो मैं दिमाग में दुश्मन का कद छोटा करने मेहनत करनी अपना यार ये छोटा हो जाए मेरे नालों ओनू उथे रहन दियो अपना कद वड्डा कर लो जो अपना कद वड्डा कर लो आपे तुहानू छोटा लगणा उधर उधर ना मेहनत करो अपने ते मेहनत करके अपना कद होर वड्डा कर लो वो छोटा जा रह जाएगा हां जी अच्छा मैनू जॉस बटलर कहण दिया ना ट्विटर जॉस बटलर जॉस बटलर खिलाड़ी इंग्लैंड दा सीधा बटलर नु हाथ पाले कहण दिया वा कहंदा कि फ्री जो मर्जी कर लवे मेरे लेवल तक नहीं पहुंच सकदा नहीं पहुंच सकदा ए कैसी गल है जॉस साहब तुसीं जो मर्जी कर लवो एक टाइम आएगा तुसीं आओगे ਨੱਕ ਚ ਗੱਲ ਕੀਤੀ ਹੁੰਦੀ ਬਟਲਰ ਕੱਖ ਵੀ ਨੀ ਤੇਰੇ ਗੱਲ ਸੁਣਾਈ ਹੁੰਦੀ ਮੇਰੀ ਗੱਲ ਸੁਣ ਲਓ ਉਸਤਾਦ ਜੀ ਤੁਸੀਂ ਗੱਲ ਕਿਉਂ ਨੀ ਸਮਝਦੇ ਹੁੰਦੇ ਮੈਂ ਕਹਿਣ ਦੇ ਮੈਂ ਸੱਚੀ ਮੁੱਚੀ ਇਸੇ ਤਰ੍ਹਾਂ ਹੀ ਆ ਯਾਰ ਓਏ ਫਰੀ ਤੂੰ ਇੰਨਾ ਇੰਜ ਸੁੱਤਾ ਹੁੰਦਾ ਬੰਦਾ ਤੈਨੂੰ ਮੈਂ ਅੱਜ ਫਿੱਕੀਆਂ ਫੁੱਕੀਆਂ ਜੁਗ ਬਾਕੀ ਤੈਨੂੰ ਮੈਂ ਇੱਕ ਜੁਗਤਾਂ ਅੱਜ ਐਸੇ ਬੰਦੇ ਕੋ ਮਰਵਾਉਣੀਆਂ ਤੁਸੀਂ ਪਾਗਲ ਹੋ ਜਾਣਾ ਵੇਖਣਾ ਆ ਲੇਕਿਨ ਠਹਿਰ ਜੋ ਹਾਲੇ ਨਹੀਂ ਮੈਂ ਕਿਹਾ ਚੁੱਲ੍ਹੇ 'ਚ ਦਾਦੇ ਦੀ ਫੋਟੋ ਲਾਈ ਹੁੰਦੀ ਵਾ ਤੁਸੀਂ ਵਾਹ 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 ਫੱਫ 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 ਯਾਰ ਜੁਗਤਾਂ ਮੈਨੂੰ ਸਮਝ ਨਹੀਂ ਆ ਇੱਧਰ ਇੱਧਰ ਸਾਂ ਜੀ ਹਾਂਜੀ ਕਾਟਾ ਕੋਣ ਵਾਲਾ ਕੈਲਕੂਲੇਟਰ ਉਹ अपने घर सुट के अगले दिन मिस्त्री ला ले अपने घर इटा सटाई करके सारी अपने सिटी जा रहा मैं अगले दिन सोना अंदर ना किचन बना रहा मिस्त्री अगली गल सुन ला ना इटा थोड़ गई मिस्त्री लड़ाई वधा किचन कर इटा थोड़ गई मिस्त्री कहना भाजी एक लड़ाई होर करनी पैनी बेवकूफा जेडी कबर ते नहीं प्याली लगी उच पा के रेड बुल पी जुगता मरवानी बेटे विखे हां चलो मीना मार के खूना खोलिया होंगे यार आमद नहीं होंगी आमद नहीं होंगी सो सियाने कहिंदे ने डाक्टर भी कहिंदे ने कि दिहाड़े च एक टाइम पुठे जरूर होवो इंज खलो के ना यार बह के गल भी कर ओही मैं कह रहा ना बह के कह रहा ना ओही कह रहा कि नमाज दा फिजिकली साइंस दे हिसाब नाल बॉडी दे हिसाब नाल और ताडे इस्लामिक हिसाब नाल हर हिसाब नाल ओहदा फायदा वा जदों तुसीं इंज करके जांदे हो ना सर ताडी सर्कुलेशन दिमाग च खून जांदा वा बिल्कुल बिल्कुल अच्छी सही गल इस इहदे च आमद दा भी दखल अमल होंदा जदों ब्लैक स्क्रिप्ट लिखदे या कोई राइटर ने
अपनी कंध ते नहीं खलोना एक दिन खलोता कंध ही बड़े डेगी मैं एक भाई ट्रक वाला भी आ रहा है भाई उन्हें ना लिया के सीधा ही तारा दे विच मार के ना उतो तारा फस गई है एक बुढ़ी अपने बंदे ना रुमाल लैके आंदी मैं रुमाल लैके आई कहता रुमाल कहती रुमाल तो बाद जो कपड़ा बचे क्या फिर मैं मैनू बड़ा अच्छा लगता है सेब चो माड़ा जा तीला नहीं बाहर आया हों तीली लाई है मैं समझे अच्छा ऐसा बेवकूफ है एक अमरूद लै गया सौरे उन्होंने कहा ये क्या एक अमरूद तो घबरा गया कहता नहीं मैं सैंपल लैके आया जे पसंद है मैं लैवा फिर किलो लिया केले दर्जन मंगा के उन्होंने कहा केले निकलो इन्ने दिन उन्होंने घर रहे आपस उची उची गल्लां करन दे निकलते ही नहीं करो सही गल मिनट बाद सौरे वाल पैसे चाहिए बुढ़ी नूं भेज देना सौरे वाल ससुराल वालिआं दी इक विश सी जिहड़ी अज तक पूरी नहीं हुई जिंदाबाद ला के रवे जिन्हें देर साढ़े रवे उन्नी देर पिछे ती सकून सोने लग्या अपने तो उन्होंने अंदर इदा बल गया जिदा एक्टर च नहीं ड्रामा करन लगा हाँ जी बाबा जी एंट्री करन दे फुल एक्टर बन गए स्टेज दी एंट्री कर रहे हैं वापसी सोरे इंटरव्यू पई रही सोरे पता सी ना थिएटर का काम करता उन्होंने कहा रिक्वायरमेंट इदा दी मतलब इन्हें घर सोरे वाल बैठा टीवी खा रहा है टीवी देख रहा रोटी खा रहा इन्हें को गल की सस पिछो करे क्या बात है क्या खाना खा रहे हो खुश होते कि मैं माहौल मिले जुगता मारिया कोई आसा नहीं आ रहा जुगता मारी जा रहा चुप करके बैठे कराची मार्केट जाके ना छोटा जा हालो ड्रम लै घर रख के ना जुगत मार के कर टुक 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 वैसे जुगता मारता रहा कोई नहीं हसया यकीन कर उतो जाके 5000 का छोटा ड्रम लाया कहना मेरी सास वेख लो छोटा कौला वा टुक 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 अंदर वाडे करन दे
तेन मैं ऐसे बंदे को जुगता मरवावा के तुसी गैस करो, गैस करो, मैं तुहानू पांच नाम लवो वड्डे महान कलाकारां दे, पांच नाम लवो ऑप्शन, तुहानू पांच नाम लैके दसो मैं किहदे कोलों तुहानू जुगता मरवावा। शाहरुख खान, चपलन साहब, नहीं मोहम्मद अली साहब, ਉਹ ਵੀ ਸ਼ਹਿਜ਼ਾਦਾ ਸਾਡਾ, ਸਾਡੀ ਜਿੰਦ ਜਾਨ, ਸਾਡੇ ਲਈ ਉਹ ਹੀ ਦੁਨੀਆ ਦਾ ਸਭ ਤੋਂ ਵੱਡਾ ਆਰਟਿਸਟ ਆ। ਉਹ ਅੰਗਰੇਜ਼ੀ ਆ ਕੋਈ ਆਦਾ ਨਹੀਂ ਪੁੱਛ, ਦੋ ਹੋ ਗਏ, ਤਿੰਨ ਰਹਿ ਗਏ। ਹਾਂਜੀ, ਟੌਮ ਕਰੂਜ਼ ਸਾਹਿਬ, ਨਹੀਂ ਟਰੰਪ, ਹੈ ਟਰੰਪ, ਚਾਰ ਹੋ ਗਏ ਜੀ, ਮਿਸਟਰ ਬੀਨ, ਉਹ ਵੀ ਪੰਜ ਹੋ ਗਏ, ਪੰਜ ਪੰਜ ਤੁਹਾਨੂੰ ਅੱਜ ਜੁਗਤਾਂ ਕਰਨਗੇ ਔਰ ਤੁਸੀਂ ਗੱਲ ਵੀ ਲਾਉਣਾ ਕਰੋਗੇ। ਅੱਛਾ ਜਨਾਬ, ਖਾਨੋ ਕੇ ਖਾਨ ਸ਼ਾਹਰੁਖ ਖਾਨ, ਸ਼ਾਹਰੁਖ ਖਾਨ ਬਾਜੀ ਬੁਲਾਏ ਨੇ ਪਹਿਲੇ ਲੜ ਲੋ ਫਿਰ ਫਰੀਦ ਦਾ ਤੇ ਮੂੰਹ ਇੰਜ ਜੀ ਜਿਵੇਂ ਬਾਰਿਸ਼ ਦੇ ਵਿੱਚ ਕੈਰਮ ਬੋਰਡ ਸਿਰ ਤੇ। ਮੈਂ ਤੁਹਾਨੂੰ ਇੱਕ ਕਰਦਾ, ਹਾਂ ਪਹਿਲੇ ਤੁਸੀਂ ਕੋਈ ਜੁਗਤ ਕਰੋ ਫਿਰ ਮੈਂ ਕਰਦਾ ਬਾਅਦ ਦੇ ਵਿੱਚ ਤੁਹਾਨੂੰ ਵੀ। ਭਾਜੀ ਅੱਛਾ ਚੱਲ, ਦੋ ਕਮਰਲੇ ਦੇ ਘਰ ਦੇ ਵਿੱਚ 40 ਬੱਸਾਂ ਖਿਲਾਰੀ ਹੁੰਦੀਆਂ। ਫਿੱਕੀ ਭਾਜੀ, ਸਾਡੀ ਫਿੱਕੀ ਹੋ ਗਈ, ਤੁਹਾਡੀ ਫਿੱਕੀ ਹੋ ਗਈ। ਚਲੋ ਇੱਕ ਇੱਕ ਜੁਗਤ ਮਾਰੋ ਭਾਜੀ। ਮੂੰਹ ਤਾਂ ਲੁੱਡੋ ਦੇ ਦਾਣੇ ਨਿਕਲੇ ਹੁੰਦੇ ਭਾਜੀ, ਡਾਕੂ ਨੇ ਗਿੱਧਾ ਪਾਇਆ ਹੁੰਦਾ ਭਾਜੀ, ਠੀਪੇ ਤੇ ਥੋੜ ਮਾਰੀ ਹੁੰਦੀ ਭਾਜੀ, ਕੋਨੇ 'ਚ ਪਿਸਟਲ ਦੇ ਵਿੱਚ। ਮੇਰਾ ਬਾਸ ਦੀ ਜੁਗਤ ਅਜੀਬ ਜਿਹੀ ਹੁੰਦੀ ਹੈ ਭਾਜੀ, ਸਾਡਾ ਲਾਡਲਾ ਵਾ। ਵਾਹ, ਚਲੋ ਠੀਕ ਹੈ, ਮੇਰੀ ਗੱਲ ਹੁਣ ਜ਼ਰਾ ਗੌਰ ਨਾਲ ਸੁਣੋ। ਪੰਜੇ ਜਾਣੇ ਤੁਸੀਂ, ਜੀ ਜੀ ਭਾਜੀ, ਲੱਖਾਂ ਲੋਕ ਤੁਹਾਡਾ ਪ੍ਰੋਗਰਾਮ ਦੇਖ ਕੇ ਖੁਸ਼ ਹੁੰਦੇ ਨੇ, ਹੱਸਦੇ ਨੇ ਔਰ ਟੈਨਸ਼ਨ ਥੋੜੀ ਦੇਰ ਲਈ ਜ਼ਰਾ ਹਟ ਜਾਂਦੀ। ਥੈਂਕ ਯੂ ਭਾਜੀ, ਥੈਂਕ ਯੂ। ਔਰ ਜਿਹੜੇ ਲੋਕ ਤੁਹਾਡੇ ਖਿਲਾਫ ਜਾਂ ਕੋਈ ਤੁਹਾਡੇ ਬਾਰੇ ਦੇ ਵਿੱਚ ਗਲਤ ਗੱਲਾਂ ਕਰਦੇ ਨੇ, ਜੀ ਜੀ, ਉਹਨਾਂ ਨੂੰ ਆਪਣੇ ਦਿਮਾਗਾਂ ਦੇ ਵਿੱਚੋਂ ਕੱਢ ਦਿਓ। ਹਾਂ, ਸਹੀ, ਕੋਈ ਵੀ ਲੋੜ ਨਹੀਂ ਉਹਨਾਂ ਦੇ ਨਾਲ ਬਹਿਸ ਕਰਨ ਦੀ ਜਾਂ ਫਿਰ ਉਹਨਾਂ ਦੇ ਨਾਲ ਲੜਨ ਦੀ। ਬਿਲਕੁਲ ਭਾਜੀ, ਥੈਂਕ ਯੂ ਭਾਜੀ, ਇਨਸ਼ਾਅੱਲਾ ਇਦਾਂ ਹੀ ਹੋਏਗਾ, ਤੁਹਾਡਾ ਫੇਰ ਮੁਲਾਕਾਤ ਹੋਏਗੀ ਭਾਜੀ, ਲਾਜ਼ਮੀ, ਠੀਕ ਆ? ਨਹੀਂ, ਨਾਮ ਹੀ ਹੋਵੇ ਤਾਂ ਕੋਈ ਐਸੀ ਗੱਲ ਨਹੀਂ। ਲੈ ਲੈ ਲੈ, ਕੀ ਬਾਤ ਹੈ ਭਾਜੀ, ਚਲੋ ਠੀਕ ਹੈ ਭਾਜੀ, ਨਹੀਂ ਹੁੰਦੀ। ਖਾਨ ਸਾਹਿਬ, ਮੇਰੇ ਅੱਬੂ ਲਈ ਦੁਆ ਕਰਨਾ। ਇੱਥੇ ਵੀ ਅੱਬੂ ਪਾਲੇ ਉਹ ਚਲੇ ਗਏ ਨੇ, ਗਏ। ਹਾਂਜੀ ਕਿਉਂਕਿ ਇਹ ਜਿਹੜਾ ਦੌਰ ਆ ਨਾ ਐਡਾ ਫਾਸਟ ਸੋਸ਼ਲ ਮੀਡੀਆ ਦਾ, ਇਹ ਮੈਂ ਟਵਿੱਟਰ ਤੇ ਅਪਲੋਡ ਕਰਨਾ ਨਾ ਜਦੋਂ, ਤੇ ਦਿਲ ਕਰੇ ਉੱਥੋਂ ਕੋਈ ਵੀ ਦੇਖ ਕੇ ਤੇ ਭਾਜੀ ਨੂੰ ਪਹੁੰਚ ਜਾਏਗੀ, ਕੋਈ ਵੱਡੀ ਗੱਲ ਨਹੀਂ ਆ। ਤੇ ਭਾਜੀ ਅਗਰ ਤੁਹਾਡੇ ਤੱਕ ਪਹੁੰਚ ਜਾਏ ਤੇ ਭਾਜੀ ਮਾਦਰ, ਨਹੀਂ ਨਹੀਂ, ਤੇ ਭਾਜੀ ਕੋਈ ਅਗਰ ਬੁਰੀ ਲੱਗੀ ਹੋਵੇ ਗੱਲ ਤੇ ਭਾਜੀ ਛੋਟੇ ਵੀਰ ਸਮਝ ਕੇ ਮਾਫ਼ ਕਰ ਦੇਣਾ ਭਾਜੀ। ਸ਼ਾਹਜੀ ਪੈਰੀ ਪੈਂਦੇ ਆ, ਤੁਸੀਂ ਕਿੰਗ ਖਾਨ ਹੋ, ਅਸੀਂ ਕਿੰਗ ਗੁੱਜਰ। ਕਹੀ ਮੈਂ ਤੂੰ ਕਿੰਗ ਵਜਾਉਣਾ ਵਾ ਕਹੀ, ਮੈਂ ਮਿਰਜ਼ਾ ਮੁਗਲ ਬੇਗ। ਉਹ ਸ਼ਾਹਜੀ ਨਹੀਂ, ਸ਼ਾਹਰੁਖ, ਸ਼ਾਹਜੀ, ਸ਼ਾਹਜੀ ਲੱਗੇ ਨੇ, ਸ਼ਾਹਜੀ, ਸ਼ਾਹਰੁਖ ਸਾਹਿਬ ਭਾਈ, ਬਹੁਤ ਹੀ ਯਾਦ ਕਰਦੇ ਸਾਡਾ, ਬਹੁਤ ਮੇਰਾ ਦੇ ਸਹੀ ਦੁਨੀਆ, ਵੱਡੀ ਦੁਨੀਆ ਭਾਈ, ਬਹੁਤ। ਅੱਛਾ ਜੀ, ਗੱਲ ਤੇਰੀ, ਉਹਨਾਂ ਨੇ ਤਰੀਵਨ ਕਿਹਾ ਯਾਰ, ਬਸ ਬੜੀ ਜੀ ਚੁੱਪ ਕਰਦਾ, ਮਿਹਰਬਾਨੀ ਉਹਨਾਂ ਦਾ ਭੈਣ, ਬਹੁਤ ਤੁਹਾਡੀ ਦਿਲ ਵਾਲਾ, ਦਿਲ ਵਾਲੇ ਦਿਲ ਹਣੀਆਂ, ਉਹ ਵੀ ਮੈਂ ਦੇਖੀ ਆ, ਬਹੁਤ ਅੱਛੀ ਫਿਲਮ। ਵਾਹ ਵਾਹ, ਕੀ ਬਾਤ, ਲੇਕਿਨ ਸਾਹੀ ਇੱਕ ਹੋਰ ਗੱਲ, ਜੇ ਹੁਣ ਅਮਿਤਾਭ ਸਾਹਿਬ ਤੇ ਸ਼ਾਹਰੁਖ ਖਾਨ ਸਾਹਿਬ ਇੱਕ ਦੂਸਰੇ ਨੂੰ ਨਾ ਬੱਟ ਤੇ ਪੱਟੀ ਕਹਿ ਕੇ ਛੇੜਦੇ ਆ, ਹਾਂ ਇਹ ਬੜੀ ਪੁਰਾਣੀ ਗੱਲ ਸੀ, ਔਰ ਮੈਨੂੰ ਦੱਸੀ ਸੀ ਉਸਮਾਨ ਪੀਰਜ਼ਾਦਾ ਸਾਹਿਬ। ਅੱਛਾ ਜੀ, ਜਦੋਂ ਬੜ ਤੇ ਵੱਡੀ ਫਿਲਮ ਆਈ, ਕੀ ਬਾਤ ਹੈ, ਵੈਰੀ ਗੁੱਡ। ਅੱਛਾ, ਸਾਡੇ ਉਸਤਾਦ ਲਈ ਤਾੜੀਆਂ। ਅੱਛਾ ਜੀ ਜਨਾਬ, ਗੱਲ ਇਹ ਆ ਕਿ ਅੱਛਾ, ਉਸ ਤੋਂ ਬਾਅਦ ਟੌਮ ਕਰੂਜ਼ ਸਾਹਿਬ ਵੀ ਮੇਰੇ ਬੜੇ ਅੱਛੇ ਦੋਸਤ ਨੇ, ਮੈਂ ਲਿਆਵਾਂਗਾ ਇਹ ਭਾਜੀ, ਹੈਲੋ, ਇਹ 5 ਤੋਂ 6 ਘੰਟੇ ਲੱਗੇ, 1 ਮਿੰਟ ਤੇ ਮੇਰੇ ਲੱਗੇ ਹੋਣਗੇ ਬਈ ਯਾਰ, ਇਹ ਅਸੀਂ ਇੰਨੀ ਦੇਰ 'ਚ 3 ਟੀ ਟਾਈਮ ਕਰ ਲਈਦੇ, ਜਿੰਨੀ ਦੇਰ 'ਚ ਮੈਂ ਇੱਕ ਕਲਿੱਪ ਕੀਤਾ ਵਾ ਉਸਤਾਦੀ, ਮੈਂ ਸਿਰਫ ਇਹ ਮੈਂ ਕਿਸੇ ਵਜ੍ਹਾ ਤੋਂ ਕੀਤਾ ਵਾ, ਮੈਂ ਕਿਸੇ ਵਜ੍ਹਾ ਤੋਂ ਕੀਤਾ ਵਾ ਕਿ ਦੇਖਣ ਵਾਲੇ ਦੇਖਣ ਕਿ ਬਈ ਐਵੇਂ ਨਹੀਂ, ਮੈਨੂੰ ਟੌਮ ਕਰੂਜ਼ ਸਾਹਿਬ ਯਾਦ ਆ ਗਏ, ਟੌਮ ਕਰੂਜ਼ ਸਾਹਿਬ ਨਾ ਸਾਹਿਲ ਤੇ ਜਾ ਰਹੇ, ਪਿੱਛੇ ਬੈਗ ਪਾਇਆ ਹੋਇਆ ਤੇ ਜਾਣਦੇ ਨੇ ਤੇ ਪਿੱਛੇ ਗਾਣਾ ਨਾ ਕਿਸੇ ਨੇ ਡੱਬ ਕੀਤਾ, ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ, ਅੱਗੇ ਟੌਮ ਕਰੂਜ਼ ਆ ਰਿਹਾ, ਟੌਮ ਭਾਈ ਦੋ ਸਟਰਗਲ ਦੇ ਦੌਰ ਸੀ ਨਾ, ਟੌਮ ਭਾਈ, ਮੈਂ ਟੌਮ ਭਾਈ, ਮਜ਼ਾਕ ਹੀ ਬਣਾ ਲਿਆ,
ਪਿਆ ਥੋਮ ਕਰੂਜ਼ ਵੇਚ ਓਏ ਯਾਰ ਤੁਸੀਂ ਗੱਲ ਕਿਉਂ ਨਹੀਂ ਅਗਲੇ ਦੀ ਸਮਝਦੇ ਜੇ ਮੇਰਾ ਕੋਈ ਲੈਵਲ ਹੈ ਟੌਮ ਭਾਈ ਉਹ ਤਾਂ ਸਟਰਗਲ ਦਾ ਦੌਰ ਸੀ ਤੇ ਉਦੋਂ ਬਹਾਵਲਪੁਰ ਆਉਂਦੇ ਹੁੰਦੇ ਸੀ ਨਾ ਇੱਥੇ ਰਹਿੰਦੇ ਹੁੰਦੇ ਸੀ ਉਹ ਬਹਾਵਲਪੁਰ ਉਹ ਇੱਕ ਦਿਨ ਕਹਿੰਦੇ ਯਾਰ ਸਿਲੰਡਰ ਨਹੀਂ ਹੈ ਸੱਤ ਵਜੇ ਦੁਕਾਨਾਂ ਬੰਦ ਹੋਇਆ ਤੁਸੀਂ ਝੂਠ ਬੋਲਣ ਦੇ ਪੰਜ ਲਾਰੀ ਅੱਡੇ ਜਾ ਕੇ ਹੋਟਲ ਚ ਦੇਖੋ ਮੇਰੀਆਂ ਤੇ ਆਰਨਲਡ ਦੀਆਂ ਤਸਵੀਰਾਂ ਲੱਗੀਆਂ ਹੋਟਲ ਬੁੱਢੀ ਨੂੰ ਕਹਿੰਦਾ ਕੀ ਪਕਾਇਆ ਕਹਿੰਦੀ ਆਲੂ ਠੁੱਡਾ ਮਾਰਿਆ ਕੋਲੀ ਨੂੰ ਤੇ ਮੁੰਡੇ ਨੂੰ ਵਾਸ ਦੇ ਕੇ ਕਹਿੰਦਾ ਜਾ ਉੱਥੋਂ ਆਲੂ ਵਾਲੀਆਂ ਟਿੱਕੀਆਂ ਲੈ ਬੇਚਾਰੇ ਨੂੰ ਕੁੱਤੇ ਪੈ ਸਾਡਾ ਲਾਕਾ ਸਵੇਰੇ ਲਵਾਏ ਫੇਰ ਉਹਨੂੰ ਭੇਜਿਆ ਕਲੋਨੀ ਦੇ ਬਾਹਰ ਕੁੱਤਾ ਬੈਠਾ ਹੋਵੇ ਗੇਟ ਦੇ ਬਾਹਰ ਤੇ ਜਿਹੜਾ ਲੰਘਦਾ ਉਹਨੂੰ ਭਾਜੀ ਮੈਂ ਵੱਢਣਾ ਕਰਦੇ ਸਾਹ ਕੈਟ ਵਿੰਸਲੇਟ ਆਈ ਘਰ ਮੈਂ ਫੇਲ ਹੋਈ ਵਧੀਆ ਸੀ ਕਹਿੰਦੇ ਰਾਤੀ ਸੁਪਨੇ ਕੇਟ ਵਿੰਸ ਲੜਾਈ ਕਹਿੰਦੇ ਪੰਜ ਸੌ ਰੁਪਏ ਹੈਗਾ ਦੇ ਕਹਿੰਦੇ ਉਹਨੇ ਅੱਬਾਸ ਨੇ ਗੱਲ ਬੜੀ ਸਹੀ ਡਬਲ ਕੀਤੀ ਕਹਿੰਦਾ ਕਹਿੰਦਾ ਇਹਦਾ ਕਹਿੰਦਾ ਗਾਇਡ ਨਹੀਂ ਹੈਗੀ ਇਹਦੇ ਕੋਲ ਅੱਬਾ ਇਹਦਾ ਗਾਇਡ ਨਹੀਂ ਲੈ ਕੇ ਦੇ ਰਿਹਾ ਫੇਲ ਹੋਈ ਜਾਣ ਡੇ ਅਤੇ ਕੇਡ ਵਿੱਚ ਲੈਟ ਵਾਹ ਵਾਹ ਯਾਰ ਬਹੁਤ ਅੱਛੀ ਗੱਲਾਂ ਅੱਛਾ ਗੱਲਾਂ ਤੋਂ ਗੱਲਾਂ ਬਹੁਤ ਵਧੀਆ ਜੁੜਦੀਆਂ ਮੈਂ ਅੱਗੇ ਦੱਸ ਦੇਵਾਂ ਇੱਥੇ ਵੀਡੀਓ ਆਪਾਂ ਰੋਕ ਰਹੇ ਹਾਂ ਅਤੇ ਬਾਕੀ ਦੀ ਵੀਡੀਓ ਸੈਕਿੰਡ ਹਾਫ ਦੇ ਵਿੱਚ ਤੁਹਾਡੇ ਕੋਲ ਕੱਲ੍ਹ ਪਹੁੰਚ ਜਾਏਗੀ ਪੱਕਾ ਪਹੁੰਚ ਜਾਏਗੀ ਲਾਜ਼ਮੀ ਪੋਜ਼ੀਟਿਵਲੀ ਪਹੁੰਚ ਜਾਏਗੀ ਵਿਸ਼ਵਾਸ ਰੱਖੋ ਪਹੁੰਚੇਗੀ ਅਤੇ ਬਹੁਤ ਵਧੀਆ ਸੀਗੀ ਯਾਰ ਮਤਲਬ ਵਿੱਚ ਜਿਹੜਾ ਸ਼ਾਹਰੁਖ ਖਾਨ ਵਾਲਾ ਪਾਰਟ ਭਾਜੀ ਨੇ ਕਿੰਨਾ ਹਾਰਡ ਹੈ ਉਹਨੂੰ ਸਿਰਫ ਇਹ ਨਾ ਸੋਚੋ ਕਿ ਉਹਦੀ ਡਬਿੰਗ ਕੀਤੀ ਹੈ ਉਹਨਾਂ ਨੇ ਲਾਈਵ ਆਪਣੀ ਗੱਲਾਂ ਦੇ ਵਿੱਚ ਉਹਨਾਂ ਨੂੰ ਸਿੰਕ ਕੀਤਾ ਹੈ ਪੂਰਾ ਆਵਾਜ਼ ਵੌਇਸ ਮੋਡੂਲੇਸ਼ਨ ਐਕਸਪ੍ਰੈਸ਼ਨ ਨਾਲ ਐਕਸਪ੍ਰੈਸ਼ਨ ਉਹ ਛੱਡ ਦੋ ਐਕਸਪ੍ਰੈਸ਼ਨ ਆਵਾਜ਼ ਤੇ ਠੀਕ ਹੈ ਬਟ ਉਹਨਾਂ ਨੇ ਉਹਨੂੰ ਕਿਸ ਤਰੀਕੇ ਨਾਲ ਸਿੰਕ ਕੀਤਾ ਹੈ ਕਿ ਉਹ ਉਸ ਵੇਲੇ ਪ੍ਰੋਗਰਾਮ ਦੇ ਵਿੱਚ ਦਿਖਾ ਰਹੇ ਨੇ ਅਤੇ ਉਹੀ ਗੱਲਾਂ ਦਾ ਜਵਾਬ ਸ਼ਾਹਰੁਖ ਖਾਨ ਆਪਣੀ ਡਬਿੰਗ ਦੇ ਵਿੱਚ ਦੇ ਰਿਹਾ ਅਤੇ ਕਿੰਨਾ ਵਧੀਆ ਸਿੰਕ ਕਿੰਨਾ ਦਿਮਾਗ ਲੱਗਿਆ ਹੋਏਗਾ ਇਸ ਚੀਜ਼ ਨੂੰ ਕਰਨ ਵਾਸਤੇ ਲੈਜੈਂਡਰੀ ਸਾਡੇ ਸਜਾਦ ਜਾਨੀ ਸਾਹਿਬ ਬਹੁਤ ਵਧੀਆ ਭਾਜੀ ਵੈਰੀ ਵੈਰੀ ਨਾਈਸ ਬਹੁਤ ਕਾਬਲੇ ਤਾਰੀਫ ਹੈ ਭਾਜੀ ਜੋ ਵੀ ਇਸ ਵੀਡੀਓ ਨੂੰ ਦੇਖੇਗਾ ਭਾਵੇਂ ਸ਼ਾਹਰੁਖ ਖਾਨ ਆਪ ਵੀ ਦੇਖ ਰਹੇ ਹੋਣੇ ਵੀਡੀਓ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਏਗੀ ਕਿ ਹਾਂ ਬਈ ਉਹਨਾਂ ਨੂੰ ਇੰਨਾ ਪਿਆਰ ਔਰ ਮਾਣ ਮਿਲ ਰਿਹਾ ਮਤਲਬ ਆਪਣੇ ਪਾਕਿਸਤਾਨੀ ਇੰਡਸਟਰੀ ਤੋਂ ਵੀ ਇੰਨਾ ਜ਼ਿਆਦਾ ਪਿਆਰ ਔਰ ਮਾਣ ਮਿਲ ਰਿਹਾ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ ਪਾਕਿਸਤਾਨ 'ਚ ਘਰ ਹੈ ਉਹਨਾਂ ਦਾ ਬਿਲਕੁਲ ਔਰ ਬਹੁਤ ਕਮੈਂਡੇਬਲ ਗੱਲ ਹੈ ਕਿਉਂਕਿ ਇਹ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿੱਥੇ ਬੰਦੇ ਨੂੰ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਦਾ ਅਤੇ ਭਾਵੇਂ ਉਹ ਸਿੰਗਿੰਗ ਹੋਵੇ ਐਕਟਿੰਗ ਹੋਵੇ ਡਬਿੰਗ ਹੋਵੇ ਗੱਲਾਂ 'ਚੋਂ ਗੱਲਾਂ ਹੋਣ ਜਾਂ ਮਤਲਬ ਖੱਟੀਆਂ ਮਿੱਠੀਆਂ ਫਿੱਕੀਆਂ ਜੋ ਵੀ ਹੋਣ ਮਤਲਬ ਪ੍ਰੋਪਰ ਹਾਂ ਇੱਕ ਪ੍ਰੋਪਰ ਪੈਕੇਜ ਹੈ ਅਤੇ ਔਰ ਕੁਛ ਨਾ ਕੁਛ ਨਵਾਂ ਕਰਦੇ ਰਹਿੰਦੇ ਆ ਅੱਛੀ ਗੱਲ ਇਹ ਹੈ ਕਿ ਕੁਛ ਨਾ ਕੁਛ ਨਵੀਂ ਚੀਜ਼ ਲੈ ਕੇ ਆਉਂਦੇ ਡੱਬੀ ਸੋਚੀ ਨਹੀਂ ਸੀਗੀ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਕੁਛ ਇੱਦਾਂ ਦਾ ਕਰ ਦੇਣਗੇ ਬਟ ਉਹਨਾਂ ਨੇ ਕੁਛ ਨਵੇਂ ਕਰ ਅੱਛਾ ਔਰ ਹੋਰ ਵੀ ਕਨਸੈਪਟ ਸੀਗਾ ਵੀਡੀਓ ਦੇ ਸਟਾਰਟ ਦੇ ਵਿੱਚ ਕਿ ਕਦੇ ਗਾਣਾ ਗਾ ਕੇ ਜੁਗਤਾਂ ਨਹੀਂ ਕੀਤੀਆਂ ਗਾਣਾ ਗਾ ਕੇ ਜੁਗਤਾਂ ਮਤਲਬ ਬਿਊਟੀਫੁਲ ਸੀਗਾ ਉਹ ਜੋ ਹੈ ਉਹ ਪੂਰਾ ਇੱਕ ਮਾਹੌਲ ਜਿਹਾ ਬਣ ਕੇ ਫਿਰ ਅੱਗੇ ਤੋਂ ਅੱਗੇ ਗੱਲਾਂ ਹੋ ਕੇ ਅੱਛਾ ਸਸਪੈਂਸ ਵੀ ਸਾਰਾ ਕ੍ਰੀਏਟ ਕਰਕੇ ਵੀਡੀਓ ਦਾ ਟਾਈਟਲ ਹੀ ਸੀਗਾ ਕਿ ਸ਼ਾਹਰੁਖ ਖਾਨ ਨਾਲ ਗੱਲਾਂ ਸੀਗੀਆਂ ਭਾਵੇਂ ਟੌਮ ਕਰੂਜ਼ ਹੋਵੇ ਕੇਟ ਵਿੰਸਲੇਟ ਹੋਵੇ ਵਿਨ ਡੀਜ਼ਲ ਹੋਵੇ ਡਵੇਨ ਜੌਨਸਨ ਹੋਵੇ ਕੋਈ ਵੀ ਹੋਵੇ ਆਈ ਥਿੰਕ ਸੁਪਰ ਡੁਪਰ ਵੀਡੀਓ ਸੀ ਮਜ਼ਾ ਆਇਆ ਵੀਡੀਓ ਦੇਖ ਕੇ ਇਹ ਕਹਿ ਸਕਦੇ ਹਾਂ ਸੈਕਿੰਡ ਪਾਰਟ ਮੈਨੂੰ ਲੱਗ ਰਿਹਾ ਕਿ ਇੰਟਰਸਟਿੰਗ ਹੋਰ ਹੁੰਦਾ ਜਾ ਰਿਹਾ ਤੇ ਬਣੇ ਰਹੋ ਠੀਕ ਹੈ ਨਾ ਆਪਾਂ ਬਣਾ ਦਾਂਗੇ ਬਣੇ ਰਹੋ ਜੁੜੇ ਰਹੋ ਦੇਖਦੇ ਰਹੋ ਪ੍ਰੀਤ ਬਾਨੀ ਰਿਐਕਟਸ ਨੂੰ ਤੇ ਉਮੀਦ ਕਰਦੇ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਤੇ ਪਲੀਜ਼ ਜੇ ਪਸੰਦ ਆਈ ਕਮੈਂਟ ਸੈਕਸ਼ਨ 'ਚ ਝੜੀ ਲਾ ਦਿਓ ਦੁਬਾਰਾ ਤੋਂ ਤੇ ਸਾਨੂੰ ਦੋ ਇਜਾਜ਼ਤ ਜੀ ਇਹਦਾ ਸੈਕਿੰਡ ਹਾਫ ਵੀ ਤਾਂ ਬਣਾਉਣਾ ਤਿਆਰੀ ਵੀ ਤਾਂ ਕਰਨੀ ਹੈ
ਤੇ ਬਾਕੀ ਸ਼ਾਰਟ ਸ਼ੂਟਸ ਵਾਸਤੇ ਥੋੜਾ ਜਿਹਾ ਤਿਆਰ ਰਹੋ, ਕੁਛ ਨਾ ਕੁਛ ਕਰਾਂਗੇ ਅਸੀਂ ਵੀ, ਆਉਂਦੇ ਹਾਂ ਤੁਹਾਡੇ ਕੋਲ ਛੇਤੀ ਛੇਤੀ ਕਿਸੇ ਤਰੀਕੇ ਨਾਲ ਤੁਹਾਡੇ ਕੋਲ ਪਹੁੰਚਣੇ। ਅੱਛਾ, ਜਾਂਦੇ ਜਾਂਦੇ ਇੱਕ ਹੋਰ ਚੀਜ਼, ਸਾਨੂੰ ਬਹੁਤ ਸਾਰੇ ਸੋਹਣੇ ਸੋਹਣੇ ਕਮੈਂਟਸ ਆਏ, ਤੁਹਾਡਾ ਸਾਰਿਆਂ ਦਾ ਦਿਲੋਂ ਸ਼ੁਕਰੀਆ ਕਿ ਤੁਸੀਂ ਵੀਡੀਓ ਦੇਖੀ ਤੇ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਕਿ ਅਸੀਂ ਟਿਕਟੋਕ ਬਾਰੇ ਔਰ ਜ਼ੂਮ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਨੇ। ਥੈਂਕ ਯੂ ਸੋ ਮਚ। ਤੇ ਸਾਨੂੰ ਬਹੁਤ ਸੋਹਣੇ ਸੋਹਣੇ ਕਮੈਂਟਸ ਵੀ ਆਏ ਕਿ ਹਰ ਹਰ ਜੋ ਹੈ ਵੀਡੀਓ ਬਣਾਉਣੀ ਆਪਣੇ ਰਿਸਪੈਕਟ ਔਰ ਦਾਇਰੇ ਦੇ ਵਿੱਚ ਰਹਿ ਕੇ। ਸਭ ਨੇ ਆਪਣੇ ਆਪਣੇ ਹਿਸਾਬ ਨਾਲ ਆਈਡੀਆਜ਼ ਦਿੱਤੇ ਨੇ ਕਿ ਆ ਵੀ ਸਕਦੇ ਆ, ਨਹੀਂ ਵੀ ਆ ਸਕਦੇ ਆ, ਅਸੀਂ ਵੀ ਉਹਦੇ ਉੱਤੇ ਸੋਚ ਵਿਚਾਰ ਕਰਦੇ ਹਾਂ, ਹਲੇ ਸਾਨੂੰ ਵੀ ਥੋੜਾ ਟਾਈਮ ਦਿਓ। ਕੁਇਕ ਕੁਐਸਚਨ ਜਿਹੜੇ ਵੀ ਸਾਨੂੰ ਪਾਕਿਸਤਾਨ ਤੋਂ ਪਰਟੀਕੂਲਰਲੀ ਦੇਖਦੇ ਆ, ਤੁਸੀਂ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਟਿਕਟੋਕ ਤੁਹਾਡੇ ਵੱਲ ਚੱਲਦਾ ਵੀ ਹੈ ਜਾਂ ਨਹੀਂ ਚੱਲਦਾ, ਜਿਵੇਂ ਇੰਡੀਆ ਬੈਨ ਹੈ। ਫਾਰਗ ਹੈ ਨਾ, ਫਿਰ ਤਾਂ ਛੱਡ ਦਿਓ। ਹਾਂਜੀ, ਕਿਉਂਕਿ ਓਵਰਸੀਜ਼ ਸਾਰੇ ਪਾਸੇ ਚੱਲਦਾ ਹੈ, ਪਾਕਿਸਤਾਨ ਨਹੀਂ ਚੱਲਦਾ, ਇੰਡੀਆ ਨਹੀਂ ਚੱਲਦਾ, ਅਤੇ ਫਿਰ ਅਸੀਂ ਕੋਈ ਹੋਰ ਜ਼ਰੀਆ ਲੱਭ ਲਵਾਂਗੇ, ਪਰ ਤੁਹਾਡੇ ਨਾਲ ਕਨੈਕਟਡ ਰਹਾਂਗੇ, ਜੁੜੇ ਰਹਾਂਗੇ। ਹਾਲ ਫਿਲਹਾਲ ਸਾਨੂੰ ਤੋਂ ਇਜਾਜ਼ਤ ਲੈ ਕੇ ਹਾਜ਼ਰ ਹੋਣੇ ਅਗਲੀ ਵੀਡੀਓ। ਆਪਣਾ ਧਿਆਨ ਰੱਖੋ, ਖੁਸ਼ ਹੋ, ਸਿਹਤਮੰਦ ਰਹੋ, ਤੰਦਰੁਸਤ ਰਹੋ, ਦੁਆਵਾਂ ਸਾਨੂੰ ਯਾਦ ਰੱਖੋ, ਅਸੀਂ ਤੁਹਾਨੂੰ ਯਾਦ ਰੱਖਾਂਗੇ। ਦਿਓ ਇਜਾਜ਼ਤ ਪ੍ਰੀਤ ਬਾਨੀ ਨੂੰ, ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਅਤੇ ਖੁਦਾ ਹਾਫਿਜ਼।